ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਈ ਹੋਪ ਸਾਰੇ ਜਣੇ ਤੁਸੀਂ ਔਸਮ ਹੋਵੋਗੇ। ਲੋ ਜੀ, ਜਿਹੜਾ ਅੱਜ ਦਾ ਵੈਦਰ ਆ ਬਹੁਤ ਜ਼ਿਆਦਾ ਫੈਂਟਾਸਟਿਕ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਕਾਈਂਡ ਆਫ ਲਾਈਕ ਪਹਿਲਾਂ ਰੇਨ ਪੈ ਰਹੀ ਸੀਗੀ, ਬਟ ਹੁਣ ਕਲਾਊਡੀ ਵੈਦਰ ਹੋ ਚੁੱਕਾ। ਅਤੇ ਟਾਈਮ ਫਿਲਹਾਲ ਹੋ ਰਿਹਾ ਵਾ 2:00 ਅਤੇ ਮੈਂ ਅਤੇ ਪਾਪਾ ਜੀ ਇੱਕ ਫੂਡ ਪਿਕਅਪ ਕਰਨ ਚੱਲੇ ਸੀਗੇ। ਫਿਰ ਉਸ ਤੋਂ ਬਾਅਦ ਆਪਾਂ ਡਿਲੀਵਰ ਕਰਨਾ। ਮੈਂ ਕਿਹਾ ਚਲੋ ਨਾਲ ਦੀ ਨਾਲ ਆਪਾਂ ਵਲੋਗ ਸ਼ੂਟ ਕਰ ਲੈਂਦੇ ਹਾਂ। ਅਤੇ ਅੱਜ ਸੈਟਰਡੇ ਦਾ ਡੇ ਹੈਗਾ ਵਾ, ਅਤੇ ਆਈ ਹੋਪ ਤੁਹਾਨੂੰ ਆਹ ਵਾਲਾ ਵਲੋਗ ਵਧੀਆ ਲੱਗੂਗਾ। ਸੋ ਲਾਈਕ ਐਂਡ ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵਲੋਗ ਸਟਾਰਟ ਹੋਣ ਤੋਂ ਪਹਿਲਾਂ ਹੀ। ਅਤੇ ਬਾਕੀ ਤੁਸੀਂ ਰੈਸਟ ਆਫ ਦਾ ਵਲੋਗ ਇੰਜੋਏ ਕਰੋ। ਆਹ ਜਿਹੜੀ ਸਟਰੀਟ ਹੈਗੀ ਨਾ ਬਹੁਤ ਜ਼ਿਆਦਾ ਨਾ ਕੰਜਸਟਡ ਆ, ਬਹੁਤ ਜ਼ਿਆਦਾ ਲੇਕਿਨ ਕਾਰਸ ਪਾਰਕ ਹੋਈਆਂ ਹੁੰਦੀਆਂ ਸਾਈਡ 'ਤੇ। ਸੋ ਐਨੀਵੇਜ਼ ਸੋ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਫਿਲਹਾਲ ਆਪਾਂ ਹੈਗੇ 12480 ਐਵੀਨਿਊ 'ਤੇ ਅਤੇ ਆਪਾਂ ਨੇ ਜਿਹੜਾ ਫੂਡ ਪਿਕਅਪ ਕਰਨ ਜਾਣਾ ਸੋ ਪਾਇਲ ਵੈਲਨੈਸ ਸੈਂਟਰ ਜਾਣਾ। ਅਤੇ ਅੱਜ ਐਜ਼ ਯੂ ਨੋ ਅੱਜ ਹੈਗਾ ਸੈਟਰਡੇ ਅਤੇ ਕਾਫੀ ਜ਼ਿਆਦਾ ਟਰੈਫਿਕ ਹੁੰਦਾ ਪਾਇਲ ਵੈਲਨੈਸ ਸੈਂਟਰ ਦੇ ਵਿੱਚ। ਅਤੇ ਲੋ ਜੀ, ਆਪਾਂ ਨੇ ਆਹ ਲਾਈਟ ਕਰੋਸ ਕਰ ਲਈ ਆ 124 ਦੀ। ਸੋ ਵੀਡੀਓ ਲਾਈਕ ਐਂਡ ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸੋ ਲੋ ਜੀ, ਆਪਾਂ ਨਿਕਲ ਜਾਂਗੇ। ਚਲੋ ਜੀ ਨਿਕਲ ਗਏ। ਲੋ ਜੀ, ਫਿਲਹਾਲ ਆਪਾਂ ਆ ਚੁੱਕੇ ਹਾਂ ਪਾਇਲ ਵੈਲਨੈਸ ਸੈਂਟਰ 'ਚ। ਅਤੇ ਆਹ ਤੁਸੀਂ ਦੇਖ ਸਕਦੇ ਹੈਗੇ ਹੋ ਕਿੰਨਾ ਜ਼ਿਆਦਾ ਹਾਲੇ ਵੀ ਟਰੈਫਿਕ ਆ ਵਾ, ਬਟ ਐਨੀਵੇਜ਼ ਸੋ ਲੋ ਜੀ, ਆਪਾਂ ਨੇ ਫੂਡ ਪਿਕਅਪ ਕਰ ਲਿਆ। ਸੋ ਆਪਾਂ ਔਨ ਦਾ ਵੇ ਆਪਾਂ ਡਿਲੀਵਰ ਕਰਨ ਚੱਲੇ ਹਾਂ। ਅਤੇ ਜਿਹੜਾ ਅੱਜ ਦਾ ਵੈਦਰ ਆ ਬਹੁਤ ਜ਼ਿਆਦਾ ਔਸਮ ਆ, ਤੁਸੀਂ ਦੇਖ ਸਕਦੇ ਹੋ ਕਲਾਊਡੀ ਯੂ ਨੋ ਐਵਰੀਵੇਅਰ। ਅਤੇ ਐਜ਼ ਯੂ ਗਾਇਜ਼ ਨੋ ਮੈਨੂੰ ਕਲਾਊਡੀ ਵੈਦਰ ਵੀ ਪਸੰਦ ਹੈਗਾ ਵਾ। ਅਤੇ ਜ਼ਿਆਦਾ ਸਨੀ ਆ ਬਟ ਕਲਾਊਡੀ ਵੀ, ਬਟ ਰੇਨ ਯੂ ਨੋ ਥੋੜ੍ਹਾ ਜਿਹਾ ਹਾਰਡ ਹੁੰਦਾ। ਪਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਹੋ ਜਿਹਾ ਵੈਦਰ ਵਧੀਆ ਲੱਗਦਾ। ਸੋ ਵੀਡੀਓ ਲਾਈਕ ਐਂਡ ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸੋ ਡੇ ਬਾਏ ਡੇ ਵੈਦਰ ਚੇਂਜ ਹੋਈ ਜਾਂਦਾ ਕੈਨੇਡਾ ਦੇ ਵਿੱਚ, ਅਤੇ ਯੂ ਨੋ ਕੋਲਡ ਐਵਰੀ ਸਿੰਗਲ ਡੇ। ਸੋ ਯਾ ਸੋ ਸਟੇ ਟਿਊਨ। ਬਾਕੀ ਤੁਸੀਂ ਰੈਸਟ ਦਾ ਵਲੋਗ ਇੰਜੋਏ ਕਰੋ। Running through the fields and the back streets just to get away. I'm still holding on. Won't you give me a hand? 'Cause the cold nights get so dark. I don't want to let you go.
ਫਿਲਹਾਲ ਆਪਾਂ ਹੈਗੇ ਹਾਂ ਸਕੋਟ ਰੋਡ 'ਤੇ ਅਤੇ ਆਹ ਚੀਜ਼ ਦੇਖ ਸਕਦੇ ਹੋ ਅਤੇ ਈਵਨਿੰਗ ਟਾਈਮ ਹੋ ਚੁੱਕੀ ਹੈ ਅਤੇ ਆਲਮੋਸਟ 7 ਤੇ 8 o'clock ਹੋ ਰਿਹਾ। ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਮੇਰੇ ਵਲੋਗ ਜੇ ਕਿਹੋ ਜਿਹੇ ਲੱਗਦੇ ਨੇ। ਅਤੇ ਅੱਜ ਦਾ ਜਿਹੜਾ ਮੇਰੇ ਸੈਟਰਡੇ ਦਾ ਵਲੋਗ ਤੁਹਾਨੂੰ ਹੋਪਸ ਵਧੀਆ ਲੱਗਾ ਹੋਊਗਾ। ਸੋ ਆਪਣੀ ਫੀਡਬੈਕ ਕਮੈਂਟ ਸੈਕਸ਼ਨ 'ਚ ਜ਼ਰੂਰ ਦਿਆ ਕਰੋ ਕੀ ਤੁਹਾਨੂੰ ਦੇਖਣਾ ਪਸੰਦ ਆ ਅਤੇ ਕਿਹੜਾ ਪਾਰਟ ਤੁਹਾਨੂੰ ਵਧੀਆ ਲੱਗਾ, ਕਿਸ 'ਚ ਮੈਂ ਇੰਪਰੂਵ ਕਰਾਂ। ਸੋ ਆਪਣੀ ਫੀਡਬੈਕ ਜ਼ਰੂਰ ਕਮੈਂਟ ਸੈਕਸ਼ਨ 'ਚ ਦਿਆ ਕਰੋ। ਬਾਕੀ ਅਤੇ ਆਹ ਚੀਜ਼ ਦੇਖ ਸਕਦੇ ਹੋ ਕਿ ਨਾ ਔਸਮ ਵੈਦਰ ਹੋ ਰਿਹਾ ਅੱਜ ਦਾ ਅਤੇ ਨਾਈਟ ਟਾਈਮ ਹੋ ਰਿਹਾ ਵਾ। ਅਤੇ ਮੈਂ ਕਿਹਾ ਲਓ ਜੀ ਤੁਹਾਨੂੰ ਇੱਕ ਆ ਵੀ ਸੀਨ ਦਿਖਾਦਾ ਵਾਲਮਾਰਟ ਦਾ। ਸੋ ਕਾਰ ਹੋ ਗਈ ਸਟਾਰਟ। ਸੋ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਮੇਰੇ ਵਲੋਗ ਕਿਹੋ ਜਿਹੇ ਲੱਗਦੇ ਨੇ। ਸੋ ਆਈ ਹੋਪ ਤੁਹਾਨੂੰ ਆਹ ਵਲੋਗ ਵਧੀਆ ਲੱਗਾ ਹੋਊਗਾ ਅਤੇ ਇੱਕ ਹੋਰ ਆਪਾਂ ਵਧੀਆ ਜਿਹਾ ਵਲੋਗ ਲੈ ਕੇ ਆਵਾਂਗੇ। ਸੋ ਟਿਲ ਦੈਨ ਬਾਏ ਗਾਈਜ਼। ਅਤੇ ਆਹ ਤੁਸੀਂ ਦੇਖ ਸਕਦੇ ਹੋ ਈਵਨਿੰਗ ਦਾ ਵਿਊ ਸੀਗਾ ਸੇਵ ਐਂਡ ਫੂਡ। ਅਤੇ ਜਿਹੜਾ ਈਵਨਿੰਗ ਦਾ ਮੋਸਟ ਆਫ ਟਾਈਮ ਨਾਲ ਹੁੰਦਾ ਨਾ ਵਿਊ ਬਹੁਤ ਜ਼ਿਆਦਾ ਔਸਮ ਹੁੰਦਾ ਹੈਗਾ ਵਾ। ਸੋ ਲੋ ਜੀ ਫਿਲਹਾਲ ਆਪਾਂ 66 ਐਵੀਨਿਊ ਵੱਲ ਉੱਧਰ ਨੂੰ ਜਾ ਰਹੇ ਹਾਂ। ਸੋ ਇੱਕ ਡਿਲੀਵਰੀ ਆਪਣੇ ਪਿਕ ਕੀਤੀ ਸੀਗੀ। ਸੋ ਆਪਾਂ ਡਿਲੀਵਰ ਕਰਨ ਚੱਲਦੇ ਹਾਂ। ਸੋ ਸੋ ਵੀਡੀਓ ਲਾਈਕ ਐਂਡ ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਮੇਰੇ ਵਲੋਗ ਕਿਹੋ ਜਿਹੇ ਲੱਗਦੇ ਨੇ। ਸੋ ਸੋ ਸਟੇ ਟਿਊਨ ਗਾਈਜ਼। ਮਿਲਦੇ ਹਾਂ ਨਿਊ ਵਲੋਗ ਦੇ ਨਾਲ। ਸੋ ਟਿਲ ਦੈਨ ਬਾਏ ਗਾਈਜ਼। ਲਵ ਯੂ ਆਲ। ਮਿਲਦੇ ਹਾਂ ਬਾਏ।